ਜਦ ਕਹਿੰਦੇ ਤੁਹਾਡਾ ਦੋਸਤ ਤੁਹਾਡੇ ਨਾਲ ਹੋਵੇ, ਨਾਲ ਦਾ ਟਰੱਕ ਤੇ ਜਾਂਦਾ ਤਾਂ ਫੀਲਿੰਗ ਅੱਡੇ ਹੁੰਦੀ ਹੈ। ਅੱਜ ਆਪਣੇ ਨਾਲ ਵੀ ਐਂ ਸੀ, ਦੇਖੋ ਆਪਣਾ ਮਿੱਤਰ ਨਾਲ ਹੀ ਜਾ ਰਿਹਾ ਸੀ, ਆਪਣੇ ਇਕੱਠੀ ਜਾ ਰਹੇ ਸੀਗੇ, ਗੱਲਾਂ ਕਰਦੇ ਕਰਾਉਂਦੇ ਬਈ ਸ਼ਾਮ ਨੂੰ 5-6 ਵਜੇ ਆਪਾਂ ਪਹੁੰਚ ਗਏ ਵਿਨੀਪੈਗ। ਇੱਥੇ ਤੇਲ ਤੂਲ ਪਵਾਇਆ ਸਾਰਾ ਕੁਝ, ਤੇ ਫਿਰ ਆਪਾਂ ਟਰੱਕ ਖੜਾ ਕੇ ਆ ਗਏ ਇੱਧਰਲੀ ਸਾਈਡ ਗਰਾਊਂਡ ਜਿਹਦੇ ਵਿੱਚ। ਇੱਥੇ ਆ ਕੇ ਕਰਕੇ ਵਾਰਮ ਅਪ ਤੇ ਸਟ੍ਰੈਚਿੰਗ ਕਰਤਾ ਆਪਾਂ ਨੇ ਆਪਣਾ ਵਰਕਆਊਟ ਸ਼ੁਰੂ। ਹਾਈ ਨੀਜ਼, ਜੰਪਿੰਗ ਜੈਕ, ਹਾਫ ਸਕੈਟ ਬਈ 20 ਤੇ ਦੂਜੇ ਸਕੈਟ ਲਾਏ ਫਿਰ ਆਪਾਂ ਨੇ। ਫਿਰ ਆਪਾਂ ਲਾਏ ਕਰੰਚਿਸ। ਅੱਜ ਸਾਰੀਆਂ ਐਕਸਰਸਾਈਜ਼ਾਂ ਆਪਾਂ ਥੋੜੀਆਂ ਜਿਹੀਆਂ ਘੱਟ ਕੀਤੇ ਨੇ, ਮਤਲਬ ਜ਼ੋਰ ਘੱਟ ਲਾਇਆ। ਪੁਸ਼ਅਪ ਤਾਂ ਪੂਰੇ 100 ਹੀ ਲਾਏ ਸੀਗੇ, ਕਿਉਂਕਿ ਅੱਜ ਆਪਾਂ ਨੇ ਕਰਨੀ ਸੀਗੀ 20 ਮਿੰਟ ਰਨਿੰਗ ਲਗਾਤਾਰ। ਇੱਥੋਂ ਵਰਕਆਊਟ ਫਿਨਿਸ਼ ਕਰਕੇ ਮੈਂ ਪਹੁੰਚ ਗਿਆ ਪੰਪ ਦੇ ਅੰਦਰ ਤੇ 20 ਮਿੰਟ ਭੱਜੇ ਟ੍ਰੈਡਮਿਲ ਤੇ। ਅੱਜ 66ਵਾਂ ਦਿਨ ਆਪਣੇ ਇਹ ਵਲੌਗ ਦਾ। ਵੀਡੀਓ ਨੂੰ ਲਾਈਕ, ਸ਼ੇਅਰ